بسم الله الرحمن الرحيم شروع اللہ کے نام سے جو بڑا مہربان نہایت رحم والا ہے۔ ولدا ولم يكن له شريك في الملك ولم يكن له ولي من الذل وكبره تكبيرا۔ اللهم صل على محمد وعلى آل محمد كما صليت على إبراهيم وعلى آل إبراهيم إنك حميد مجيد۔ وعلى آل محمد كما باركت على إبراهيم وعلى آل إبراهيم إنك حميد مجيد۔ أعوذ بالله العظيم وبوجهه الكريم وسلطانه الكديم من الشيطان الرجيم بسم الله الرحمن الرحيم وما أرسلناك إلا كافة للناس بشيرا ونذيرا ولكن أكثر الناس لا يعلمون۔ يا إلهي جب تک میرے بدن میں جان رہے میری یہ تمنا کہ میرے لب پہ تیرا قرآن رہے۔ الٰہی تو رحیم ہے تو کریم ہے تیری ذات سب سے عظیم ہے تو اپنا کرم عطا مولا تو اپنا کرم عطا مولا تیرے کرم پہ ہم کو یقین ہے۔ اللہ پاک دا بے حد شکر ہے کہ جس اللہ مالک الالام ذل جلال والاکرام نے سانو سارے مسلمان بنایا اور آخری پیغمبر سیدنا جناب محمد رسول اللہ صلی اللہ علیہ وسلم دا امتی اور غلام بنایا۔ حضرات، میں بغیر تو امید تو ہی انشاءاللہ تعالی گفتگو شروع کراں گا۔ حضرات، دنیا دے اندر پیغمبر آئے، رسول آئے، کوئی پیغمبر کوئی رسول ایک بستی واسطے آیا، ایک شہر واسطے آیا، ایک پنڈ واسطے آیا، کوئی نبی ایک ضلع واسطے، ایک صوبے واسطے، ایک ملک واسطے نبی بن کے آیا، کوئی نبی آیا
अपनी कौम वास्ते नबी बन के आया, कोई नबी आया एक बस्ती वास्ते नबी बन के आया। सोनिया जो मेरे पैगंबर दिया वारियां आईया, मेरे रहबरों रहनमा दिया वारियां आईया, साडे महबूब कैद दिया वारियां आईया, साडी मदनी और मक्की सरकार दिया वारियां आईया, अल्लाह पाक फरमांदे सोनिया मैं तेनू पूरी कायनात का सरदार बना के भेजे। मैं इंशाल्लाह ताला कसर दे नाल अल्लाह पाक का कुरान पढ़ांगा। अल्लाह पाक ने अपने कुरान के अंदर ऐलान फरमाया, अल्लाह पाक फरमांदे कुल या अय्युहन्नास इन्नी रसूलुल्लाहि इलैकुम जमीयां। मोहब्बत ने एक बार फिर सुभान अल्लाह कहो। अल्लाह पाक ने अपने कुरान के अंदर ऐलान फरमाया, अल्लाह पाक फरमाते ने कुल या अय्युहन्नास इन्नी रसूलुल्लाहि इलैकुम। अल्लाह पाक फरमाते मेरे प्यारे पैगंबर जी जनाब मुहम्मद सल्लल्लाहु अलैहि वसल्लम एक बारी दुरूद पाक पढ़ोगे, अल्लाह पाक दस रहमतां नाजिल कर देंगे, दस गुनाह माफ कर देंगे, दस नेकियां मिल जाएंगियां। सोनिया ये साडा पैगंबर ते साडा रसूल है। जदों असी अपने नबी का नाम लईए मुहम्मद, अल्लाह पाक 40 नेकियां सानू अता फरमा देंदे ने। किसी पीर का जो दुनिया के नाम लिए नेकियां नहीं लभदियां, किसी इमाम का नाम लिए नेकियां नहीं लभदियां, किसी फकीर का नाम लिए नेकियां नहीं लभदियां। सोनिया मेरा पैगंबर है, ये मेरा रसूल है जी की मैं शान बयान कर रहा हूँ। सोनिया पैगंबर का नाम लीए, अपने ऐसी पीर का नाम लीए जनाब मुहम्मद, अल्लाह पाक 10 नेकियां अपना 40 नेकियां ता फरमा देंगे ने। इस वास्ते अल्लाह पाक फरमाते सोनिया ऐलान करके कह दे कुल या अय्युहन्नास इन्नी रसूलुल्लाहि इलैकुम जमीया। सोनिया मैं तेनू पूरी कायनात वास्ते रसूल बना के भेजे, क़यामत तक जिन्ने भी इंसान आएंगे तू सारे वास्ते पैगंबर ते रसूल बन के आया। सोनिया अल्लाह दे नबी दी शान ते मुकाम है, आओ दूसरी शान ते मुकाम सुनो। अल्लाह पाक फरमांदे वमा अरसलनाका इल्ला रहमतन लिल आलमीन। जदों अल्लाह पाक ने अपना तारफ करवाया, अल्लाह पाक फरमांदे अलहम्दुलिल्लाह रब्बिल आलमीन अर्रहमान अर्रहीम मालिक यौमिद्दीन। अल्लाह पाक ने अपने घर बैतुल्लाह दा तारफ करवाया, अल्लाह पाक फरमांदे इन्ना अव्वल बैतुन वुज़िया लिन्नास लल्लज़ी बिबक्कत मुबारक व हुदन लिल आलमीन। अल्लाह पाक ने अपने जो लाड़े का तारफ करवाया, अल्लाह पाक की फरमाते ने अरसलनाका इल्ला रहमतन लिल आलमीन। अल्लाह पाक फरमाते ने मैं अपने पैगंबर नु अपने रसूल नु पूरी कायनात वास्ते सारे जहान वास्ते रहमत बना के भेजिया। इस वास्ते बाबा जी शमशाम रहमतुल्लाह तड़पे ते की कहंदे ने जहाना दी रहमत कहा कोई नहीं सकदा, और जहाना दी रहमत कहा कोई नहीं सकदा, सोने दे रुतबे नु पा कोई नहीं सकदा, और जहाना दी रहमत कहा कोई नहीं सकदा, मुहम्मद दे रुतबे नु पा कोई नहीं सकदा, और फिरन पीर जगते
ਜਿਵੇਂ ਬਰਸਾਤੀ ਨੇ ਡੱਡੀਆਂ ਦਾਵੇ ਹਜ਼ਾਰਾਂ ਤੇ ਪੱਗਾਂ ਨੇ ਵੱਡੀਆਂ ਪਰ ਰੋੜਾਂ ਨੂੰ ਕਲਮਾ ਪਰ ਪੱਥਰਾਂ ਨੂੰ ਕਲਮਾ ਪੜਾ ਕੋਈ ਨਹੀਂ ਸਕਦਾ ਸੋਨੇ ਦੇ ਰੁਤਬੇ ਨੂੰ ਪਾ ਕੋਈ ਨਹੀਂ ਸਕਦਾ ਅਬੂ ਜਾਲ ਆਇਆ ਪੈਗੰਬਰ ਦੇ ਰਸੂਲ ਕੋਲ ਅਬੂ ਜਾਲ ਆ ਕੇ ਕਹਿੰਦਾ ਐ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਆਪਣੇ ਮੁੱਠ ਦੇ ਅੰਦਰ ਅਬੂ ਜਾਲ ਕੈਂਕਰੀਆਂ ਪੱਥਰ ਦੀਆਂ ਕੈਂਕਰੀਆਂ ਲੈ ਕੇ ਆਇਆ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਨੂੰ ਆ ਕੇ ਕਹਿੰਦਾ ਐ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੱਸ ਮੇਰੀ ਮੁੱਠੀ ਦੇ ਅੰਦਰ ਕੀ ਏ ਨਬੀ ਪਾਕ ਫਰਮਾਉਂਦੇ ਮੈਂ ਦੱਸਾਂ ਤੇਰੀ ਮੁੱਠੀ ਦੇ ਅੰਦਰ ਕੀ ਏ ਜਾਂ ਜਿਹੜੀ ਚੀਜ਼ ਤੇਰੀ ਮੁੱਠ ਦੇ ਅੰਦਰ ਉਹ ਬੋਲ ਕੇ ਦੱਸੇ ਤੇ ਨਬੀ ਪਾਕ ਨੂੰ ਫਰਮਾਨ ਲੱਗਿਆ ਮੁਹੰਮਦ ਜਿਸ ਤਰ੍ਹਾਂ ਦਿਲ ਕਰਦਾ ਕਰ ਲਓ ਤੇ ਮੁੱਠੀਆਂ ਨੇ ਕੈਂਕਰ ਦੇ ਅੰਦਰ ਜਿਹੜੀਆਂ ਮੁੱਠੀਆਂ ਪੱਕ ਕੈਂਕਰੀਆਂ ਪਕੜੀਆਂ ਮੁੱਠੀ ਦੇ ਅੰਦਰ ਕੀ ਕਹਿੰਦੀਆਂ ਅਸ਼ਹਾਦੁ ਅੱਲਾ ਇਲਾਹਾ ਪੜ ਲਓ ਅਸ਼ਹਾਦੁ ਅੱਲਾ ਇਲਾਹਾ ਇਲਲਾਹੁ ਵਹਦਹੁ ਲਾ ਸ਼ਰੀਕ ਲਹੁ ਵਅਸ਼ਹਾਦੁ ਅਨ ਮੁਹੰਮਦਨ ਅਬਦੁਹੁ ਵਰਸੂਲੁਹੁ ਤੇ ਮੈਂ ਸਿਵਾ ਸੇ ਕਹਿ ਰਿਹਾ ਨਾ ਉਹ ਫਿਰਨ ਪੀਰ ਜਗ ਤੇ ਜਿਵੇਂ ਬਰਸਾਤੀ ਨੇ ਡੱਡੀਆਂ ਉਹ ਦਾਵੇ ਹਜ਼ਾਰਾਂ ਤੇ ਪੱਗਾਂ ਨੇ ਵੱਡੀਆਂ ਪਰ ਪੱਥਰਾਂ ਨੂੰ ਕਲਮਾ ਪੜਾ ਕੋਈ ਨਹੀਂ ਸਕਦਾ ਉਹ ਸੋਨੇ ਦੇ ਰੁਤਬੇ ਨੂੰ ਪਾ ਕੋਈ ਨਹੀਂ ਸਕਦਾ ਉਹ ਖਤਮੇ ਨਬੂਵਤ ਦਾ ਸਾਲਾਰ ਆਇਆ ਨਬੂਵਤ ਦੇ ਬੂਵੇ ਨੂੰ ਹੈ ਮਾਰ ਆਇਆ ਪਿੱਛੋਂ ਨਵਾਂ ਨਬੀ ਜਗ ਤੇ ਆ ਕੋਈ ਨਹੀਂ ਸਕਦਾ ਸੋਨੇ ਦੇ ਰੁਤਬੇ ਨੂੰ ਪਾ ਕੋਈ ਨਹੀਂ ਸਕਦਾ ਇਸੇ ਵਾਸਤੇ ਅੱਲਾਹ ਪਾਕ ਦਾ ਕੁਰਾਨ ਐਲਾਨ ਕਰ ਰਿਹਾ ਫਰਮਾਇਆ ਮਾ ਕਾਨਾ ਮੁਹੰਮਦੁਨ ਅਬਾ ਅਹਦ ਮਿਰ ਰਿਜਾਲਿਕੁਮ ਵਲਾ ਕਿਰ ਰਸੂਲ ਅੱਲਾਹਿ وخاتم النبيين وكان الله بكل شيء عليما ਹੋਰ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੀ ਸ਼ਾਨ ਸੁਣੋ ਅੱਲਾਹ ਪਾਕ ਦਾ ਕੁਰਾਨ ਐਲਾਨ ਕਰ ਰਿਹਾ ਅੱਲਾਹ ਪਾਕ ਫਰਮਾਉਂਦੇ ਲਕਦ ਮਨ ਅੱਲਾਹੁ ਅਲਲ ਮੁਮਿਨੀਨ ਇਜ਼ ਬਾਸ ਫੀਹਿਮ ਰਸੂਲਮ ਮਿਨ ਅਨਫੁਸਿਹਿਮ ਯਤਲੂ ਅਲੈਹਿਮ ਆਯਾਤਿਹਿ ਵਯੁਸਕੀਹਿਮ ਵਯੁਅੱਲਿਮੁਹੁਮੁਲ ਕਿਤਾਬ ਵਲ ਹਿਕਮਾ ਵਇਨ ਕਾਨੂ ਮਿਨ ਕਬੂਲ لفي ظلال مبين ਕਿਤੇ ਅੱਲਾਹ ਪਾਕ ਦਾ ਕੁਰਾਨ ਐਲਾਨ ਕਰ ਰਿਹਾ ਫਰਮਾਇਆ ਲਕਦ ਜਾਅਕੁਮ ਰਸੂਲੁਮ ਮਿਨ ਅਨਫੁਸਿਕੁਮ ਅਜ਼ੀਜ਼ੁਨ ਅਲੈਹਿ ਮਾ ਅਨਤੁਮ ਹਰੀਸੁਨ ਅਲੈਕੁਮ ਬਿਲ ਮੁਮਿਨੀਨ بالمؤمنين رؤوف رحيم ਕਿਤੇ ਅੱਲਾਹ ਪਾਕ ਦਾ ਕੁਰਾਨ ਐਲਾਨ ਕਰ ਰਿਹਾ ਫਰਮਾਇਆ ਬਿਸਮਿਲ੍ਲਾਹਿਰ ਰਹਿਮਾਨਿਰ ਰਹੀਮ ਨੂਨ ਵਲ ਕਲਮ ਵਮਾ ਯਸਤੁਰੂਨ ਮਾ ਅੰਤ ਬਿਨਿਮਤ ਰੱਬਿਕ ਬਿਮਜਨੂਨ ਵਇਨ ਲਕ ਲਅਜਰਨ ਗੈਰ ਮਗਨੂਨ ਵਇਨਕ ਲਅਲਾ ਖੁਲਕਿਨ ਅਜ਼ੀਮ ਕਿਤੇ ਅੱਲਾਹ ਪਾਕ ਦਾ ਕੁਰਾਨ ਐਲਾਨ ਕਰ ਰਿਹਾ ਫਰਮਾਇਆ ਵਨ ਨਜਮੀ ਇਜ਼ਾ ਗਵਾ ਮਾ ਜ਼ਲ ਸਾਹਿਬਕੁਮ ਵਮਾ ਗਵਾ ਵਮਾ ਯੰਤਿਕੁ ਅਨਿਲ ਹਵਾ ਇਨ ਹੁਵਾ ਇਲਾ ਵਾਹਯੂਹਾ ਕਿਤੇ ਅੱਲਾਹ ਪਾਕ ਦਾ ਕੁਰਾਨ ਐਲਾਨ ਕਰ ਰਿਹਾ ਫਰਮਾਇਆ ਇਨ ਅੱਲਾਹ ਵਮਲਾਇਕਤਹੁ ਯੁਸੱਲੂਨ ਅਲਾ ਨਬੀ ਯਾ ਅਯੁਹਾ ਲਜ਼ੀਨਾ ਆਮਨੂ ਸੱਲੂ ਅਲੈਹਿ ਵਸੱਲਿਮੂ ਤਸਲੀਮਾ ਪਿਆਰ ਨਾਲ ਇੱਕ ਵਾਰ ਫਿਰ ਕਹੋ ਸੁਭਾਨ ਅੱਲਾਹ ਉਹ ਇਨ ਅੱਲਾਹ ਦਾ ਕੁਰਾਨ ਪੜ੍ਹਿਆ ਫਿਰ ਇੱਕ ਵਾਰ ਸੁਭਾਨ ਅੱਲਾਹ ਕਹੋ
ਇਹ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੀ ਸ਼ਾਨ ਹੈ। ਅੱਲਾ ਪਾਕ ਸਾਨੂੰ ਹੁਕਮ ਦਿੰਦੇ ਨੇ, ਐ ਮੇਰੇ ਬੰਦਿਓ ਨਮਾਜ਼ ਪੜ੍ਹਿਆ ਕਰੋ, ਅਸੀਂ ਨਮਾਜ਼ ਪੜ੍ਹਦੇ ਹਾਂ। ਅੱਲਾ ਸਾਨੂੰ ਹੁਕਮ ਦੇ ਰਿਹਾ ਜ਼ਕਾਤ ਦੇਵੋ, ਅਸੀਂ ਜ਼ਕਾਤ ਦਿੰਦੇ ਹਾਂ, ਲੇਕਿਨ ਅੱਲਾ ਨਮਾਜ਼ ਨਹੀਂ ਪੜ੍ਹਦਾ, ਅੱਲਾ ਜ਼ਕਾਤ ਨਹੀਂ ਦਿੰਦਾ। ਅੱਲਾ ਸਾਨੂੰ ਹੁਕਮ ਦੇ ਰਿਹਾ, ਐ ਮੇਰੇ ਬੰਦੇ ਰੋਜ਼ੇ ਰੱਖੋ, ਲੇਕਿਨ ਅੱਲਾ ਰੋਜ਼ੇ ਨਹੀਂ ਰੱਖਦਾ। ਅੱਲਾ ਸਾਨੂੰ ਕਹਿ ਰਿਹਾ ਮੇਰੇ ਬੰਦੋ ਸਦਕਾ ਖੈਰਾਤ ਕਰੋ, ਲੇਕਿਨ ਅੱਲਾ ਪਾਕ ਸਦਕਾ ਖੈਰਾਤ ਨਹੀਂ ਦਿੰਦਾ। ਲੇਕਿਨ ਇੱਕ ਕੰਮ ਐਸਾ ਹੈ ਜਿਹੜਾ ਅੱਲਾ ਪਾਕ ਫਰਮਾਉਂਦੇ ਮੈਂ ਵੀ ਕਰਦਾ ਤੇ ਮੋਮਨ ਤੁਸੀਂ ਵੀ ਕਰਨਾ ਹੈ। ਕੀ ਹੈ? ਫਰਮਾਇਆ ਇਨ ਅੱਲਾਹ ਵ ਮਲਾਇਕਤਹੁ ਯੁਸੱਲੂਨਾ ਅਲਾ ਨਬੀ ਯਾ ਅਯੁਹਲ ਲਜ਼ੀਨਾ ਆਮਨੂ ਸੱਲੂ ਅਲੈਹਿ ਵਸੱਲਿਮੂ ਤਸਲੀਮਾ। ਅੱਲਾ ਪਾਕ ਫਰਮਾਉਂਦੇ ਨਹੀਂ ਹੈ, ਬੇਸ਼ੱਕ ਅੱਲਾ ਪਾਕ ਵੀ ਉਹਦੇ ਫਰਿਸ਼ਤੇ ਵੀ ਹੈ ਆਪਣੇ ਪੈਗੰਬਰ ਦੇ ਦਰੂਦ ਭੇਜਦੇ ਨੇ, ਇਹ ਇਮਾਨ ਵਾਲੇ ਤੁਸੀਂ ਵੀ ਮੇਰੇ ਪੈਗੰਬਰ ਦੇ ਦਰੂਦ ਭੇਜਿਆ ਕਰੋ। ਬਯਾਨੀ ਕਿ ਪਤਾ ਹੀ ਲੱਗਿਆ ਅੱਲਾ ਪਾਕ ਖੁਦ ਵੀ ਆਪਣੇ ਪੈਗੰਬਰ ਤੇ ਦਰੂਦ ਸਲਾਮ ਪੜ੍ਹਦੇ ਨੇ। ਇਸੇ ਵਾਸਤੇ ਮੈਂ ਪਿਆਰ ਨਾਲ ਕਹਿਣਾ ਚਾਹੁੰਦਾ, ਲੱਖਾਂ ਸਲਾਮ ਤੇ ਦਰੂਦ ਉੱਤੇ ਨਬੀ ਦੇ ਵਜੂਦ, ਉਹ ਲੱਖਾਂ ਸਲਾਮ ਤੇ ਦਰੂਦ ਉੱਤੇ ਨਬੀ ਦੇ ਵਜੂਦ। ਬਦਬਖਤ ਮਰਦੂਦ ਜਿਹੜਾ ਪੜ੍ਹਦਾ ਹੀ ਨਹੀਂ, ਦਿਲ ਨਬੀ ਦੇ ਪਿਆਰ ਕੋਲੋਂ ਰੱਜਦਾ ਹੀ ਨਹੀਂ, ਦਿਲ ਨਬੀ ਦੇ ਨਜ਼ਾਰੇ ਕੋਲੋਂ ਰੱਜਦਾ ਹੀ ਨਹੀਂ। ਸੋਨਾ ਇਹੋ ਜਿਹਾ ਜੱਗ ਵਿੱਚੋਂ ਲੱਭਦਾ ਹੀ ਨਹੀਂ। ਉਹ ਸਾਡੇ ਨਬੀ ਆਲਾ ਭਾਈ ਸ਼ਾਨ ਹੈ ਨਿਰਾਲਾ, ਉਹ ਸਾਡੇ ਨਬੀ ਆਲਾ ਭਾਈ ਸ਼ਾਨ ਹੈ ਨਿਰਾਲਾ। ਹੋਵੇ ਉਹਦਾ ਮੂੰਹ ਕਾਲਾ ਜਿਹੜਾ ਮੰਨਦਾ ਹੀ ਨਹੀਂ, ਉਹ ਦਿਲ ਨਬੀ ਦੇ ਪਿਆਰ ਕੋਲੋਂ ਰੱਜਦਾ ਹੀ ਨਹੀਂ। ਸੋਨਾ ਇਹੋ ਜਿਹਾ ਜੱਗ ਵਿੱਚੋਂ ਲੱਭਦਾ ਹੀ ਨਹੀਂ। ਉਹ ਸੋਨੇ ਨਬੀ ਦੀ ਜ਼ੁਬਾਨ ਸਾਡੇ ਵਾਸਤੇ ਕੁਰਾਨ, ਉਹ ਸੋਨੇ ਨਬੀ ਦੀ ਜ਼ੁਬਾਨ ਸਾਡੇ ਵਾਸਤੇ ਕੁਰਾਨ। ਹੋਰ ਕਿਸੇ ਦਾ ਬਿਆਨ ਚੰਗਾ ਲੱਗਦਾ ਹੀ ਨਹੀਂ, ਦਿਲ ਨਬੀ ਦੇ ਪਿਆਰ ਕੋਲੋਂ ਰੱਜਦਾ ਹੀ ਨਹੀਂ। ਸੋਨਾ ਇਹੋ ਜਿਹਾ ਜੱਗ ਵਿੱਚੋਂ ਲੱਭਦਾ ਨਹੀਂ ਸਾਡਾ ਅਕੀਦਾ। ਸੁਣ, ਜਿਹਨੂੰ ਨਬੀ ਪਾਕ ਦੀ ਨਹੀਂ ਹੁੱਬ, ਜਿਹਨੂੰ ਨਬੀ ਪਾਕ ਨਾਲ ਪਿਆਰ ਨਹੀਂ, ਹੁੱਬ ਨਹੀਂ, ਮੁਹੱਬਤ ਨਹੀਂ, ਜਿਹਨੂੰ ਨਬੀ ਪਾਕ ਨਾਲ ਨਹੀਂ ਹੁੱਬ, ਉਹ ਗਿਆ ਗੁਮਰਾਹੀ ਵਿੱਚ ਖੁੱਬ, ਉਹਦਾ ਬੇੜਾ ਗਿਆ ਡੁੱਬ, ਬੰਨੇ ਲੱਗਦਾ ਹੀ ਨਹੀਂ, ਦਿਲ ਨਬੀ ਦੇ ਪਿਆਰ ਕੋਲੋਂ ਰੱਜਦਾ ਹੀ ਨਹੀਂ। ਸੋਨਾ ਇਹੋ ਜਿਹਾ ਜੱਗ ਵਿੱਚੋਂ ਲੱਭਦਾ ਹੀ ਨਹੀਂ। ਇਸ ਵਾਸਤੇ ਸੋਨੇ ਅੱਲਾ ਪਾਕ ਦਾ ਕੁਰਾਨ ਐਲਾਨ ਕਰ ਰਿਹਾ, ਫਰਮਾਇਆ ਯਾ ਅਯੂਹ ਨਬੀਯੂ ਇਨਾ ਅਰਸਲਨਾਕਾ ਸ਼ਾਹਿਦਾਂ ਵਮੁਬਸ਼ਿਰਾਂ ਵਨਜ਼ੀਰਾਂ ਵਦਾਇਯਾਂ ਇਲੱਲਾਹਿ ਬਿਜ਼ਨਿਹਿ ਵਸਿਰਾਜਾਂ ਮੁਨੀਰਾਂ। ਅੱਲਾ ਪਾਕ ਜੋ ਸੁਣਿਆ ਸੁਣਾਇਆ ਇਸ 'ਤੇ ਅਮਲ ਕਰਨ ਤੋਫੀਕ ਅਤਾ ਫਰਮਾਏ। ਅੱਲਾ ਪਾਕ ਸਾਨੂੰ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੀ ਸ਼ਾਨ ਔਰ ਸੀਰਤ ਸੁਣ ਕੇ ਫਿਰ ਉਸ 'ਤੇ ਅਮਲ ਕਰਨ ਦੀ ਤੋਫੀਕ ਅਤਾ ਫਰਮਾਏ। ਵਮਾ ਅਲੈਨਾ ਇਲਾ ਅਲ ਬਲਾਗੁਲ ਮੁਬੀਨ।